एक बार फिर तो थोड़ा स्वागत करते हैं अज के इस रिलीजियस सैगमेंट के विच। असी हमेशा ही सुनते हैं कि नशा जिहड़ा है बहुत ही बुरी चीज़ है, पर देखा जाए कोई भी खुशी का दिहाड़ा है या कोई भी पार्टी है नशे तो बिना अधूरी है। क्यों इन्ना असर है इस नशियां दा साडे समाज दे उपर, ते गुरबाणी इस बारे सानू की दसदी है? आओ गलबात करिए भाई शिवतेग सिंह जी दे नाल। वाहिगुरु जी का खालसा, वाहिगुरु जी की फतेह। भाई साहब, असीं क्या नशियां दे बारे बहुत ही ज़्यादा दबदबा है अज दे टाइम दे नशियां दा, तुहाडा की विचार ने? बिल्कुल जी, नशे जिहड़े ने इन्हां ने इस तरीके दे नाल समाज नूं ग्रसिया होया है कि कोई भी किसी तरह का खुशी का काम है या किस तरह वो समझते हैं कि शायद एक खुशी के कार्य का हिस्सा है जी। नशा जिहड़ा है इन्हां नूं अगे लैंदा है, इन्हें बिल्कुल जंजाल विच जकड़िया पूरे समाज नूं, ते इन्हूं ये कह सकते भी गुरबाणी दे विच जिन्ना नशियां दे बारे गुरु साहब जी ने वरजिया गया सानूं, ठीक है, अज साडा समाज उन्ना ही वहन दे विच होर रुड़दा जा रहा वा जी। इस करके नशे जिहड़े ने ना इन्हां दा जिहड़ा बोलबाला है जोर साडे समाज विच लगा बहुत हानिकारक है। आउण वाले समें दे विच इह इन्ना ज़्यादा हानिकारक हो जाएगा कि हो सकदा कि सिख दी पहचान जिहड़ी है ना उह वी गुरबाणी दे मुताबिक लभणी सानूं मुश्किल हो जाएगी। ते की शराब पीना ही नशा है, की इसनूं ही नशा कहांगे? नहीं, नशे का अर्थ है कि वह हर शै जिहड़ी शै सेवन करन दे नाल ना मनुख की सुध बुध विसर जाती है। अच्छा, पागलपण का जिहड़ा ना उहदे उत्ते हावी हो जाता है दौरा, उन्हों असीं नशा कहिंदे आ। गुरबाणी दे विच इह बड़ा क्लीयर लिखा है, जित पीतै मत दूर होए, बरल पवै विच आए, अपना पराया ना पछाणे, खसमों धक्के खाए। भी जिहदे सेवन करन दे नाल जिहड़ी साडी असली मत है, सोझी है, होश है, अकल है, वह सानू भुल जाती है, ठीक है। तो बरल कहिंदे ने पागलपण, पागलपण का मतलब की है भी एवें ही आप हुदरेज हो जाना, मूड उत्ते चल जिहड़े पासे नू तुर पिया उसे पासे नू तुर पिया, ठीक है, ये उहदे विच आ जाता है, ठीक है। तो जित पीते मत दूर होए, बरल पवै विच आए, अपना पराया ना पछाणे, खसमों धक्के खाए। सुभावक जिहड़ा नशा करन वाला बंदा ना उहनू अपने दी ते बगाने दी होश नहीं रहिंदी, ठीक है, वो उन्हों ही अपना समझ बैठा जिहड़ा उसके वास्ते नशे का प्रबंध कर रहा है, जदों कि नशा एक जहर है। इन्हों इंज भी कह सकते भी जिहड़ा उन्हों खत्म करना चाह रहा ना जां खत्म कर रहा जहर दे दे के नशे का, ठीक है, वो उन्हों ही अपना असली सज्जन मित्र समझी बैठा है, ठीक है। तो खसमो धक्के खाए, बड़ा क्लीयर है भी परमात्मा की नज़र के भी उन्हों कोई थान नहीं, ठीक है, रब के वालों भी दुरकारिया होया मनुख है जिहड़ा मनुख किसी तरीके का भी कोई नशा जिहड़ा है ਉਹਦਾ ਸੇਵਨ ਕਰਦਾ ਹੈ। ਇਸ ਕਰਕੇ ਨਸ਼ਾ ਇੱਕ ਬਹੁਤ ਵੱਡੀ ਲਾਹਨਤ ਹੈ ਤੇ ਗੁਰੂ ਸਾਹਿਬ ਜੀ ਨੇ ਬਹੁਤ ਸਖਤ ਸ਼ਬਦਾਂ ਦੇ ਵਿੱਚ ਇਹਨੂੰ ਜਿਹੜਾ ਹੈ ਵਰਜਿਤ ਕੀਤਾ ਗਿਆ ਜੀ। ਹੁਣ ਅਸੀਂ ਦੇਖਿਆ ਕਿ ਨਸ਼ਿਆਂ ਦੀ ਕਿੰਨੀ ਜ਼ਿਆਦਾ ਭਰਮਾਰ ਹੈ ਸਾਡੀ ਸੁਸਾਇਟੀ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ, ਤੇ ਜਿਹੜੀ ਯੰਗ ਜਨਰੇਸ਼ਨ ਹੈ, ਜਿਹੜੀ ਅਗਲੀ ਪੀੜ੍ਹੀ ਆ ਰਹੀ ਹੈ, ਉਹ ਵੀ ਕਾਫੀ ਇਹਦੇ ਵਿੱਚ ਡੁੱਬਦੀ ਜਾ ਰਹੀ ਹੈ। ਤੁਸੀਂ ਦੇਖੋਗੇ ਕਿ ਜਿਹੜੇ ਸਕੂਲ ਨੇ ਜਾਂ ਹਾਈ ਸਕੂਲ ਕਹਿ ਲਓ ਜਾਂ ਕਾਲਜਿਸ ਯੂਨੀਵਰਸਿਟੀ ਲੈਵਲ ਦੇ ਉੱਪਰ, ਲੋਕ ਜਿਹੜੇ ਬੱਚੇ ਨੇ ਕਾਫੀ ਇਸ ਨੂੰ ਲਾਈਟਲੀ ਲੈਂਦੇ ਨੇ, ਇੱਕ ਦੂਜੇ ਨੂੰ ਕਹਿ ਕੇ ਕਿ ਤੂੰ ਵੀ ਇੱਕ ਵਾਰ ਟਰਾਈ ਕਰ, ਇੱਕ ਵਾਰ ਲੈ ਕੇ ਤਾਂ ਦੇਖ। ਤਾਂ ਬੱਚੇ ਉਹਦੇ ਵਿੱਚ ਆ ਜਾਂਦੇ ਨੇ, ਉਹ ਗੱਲਾਂ ਦੇ ਵਿੱਚ ਆ ਕੇ ਉਹਨੂੰ ਅੱਗੇ ਲੈ ਲੈਂਦੇ ਨੇ। ਅਤੇ ਇਹਦੇ ਵਿੱਚ ਗੁਰਬਾਣੀ ਦੇ ਵਿੱਚ ਸਾਨੂੰ ਕੀ ਦੱਸਿਆ ਗਿਆ ਜਾਂ ਉੱਥੇ ਅਸੀਂ ਬੱਚਿਆਂ ਨੂੰ ਕੀ ਸਮਝਾ ਸਕਦੇ ਹਾਂ? ਅਸਲ ਦੇ ਵਿੱਚ ਨਾ ਇਹ ਖੇਡ ਵਿਗੜੀ ਜਿਹੜੀ ਹੈ ਇਹ ਕਾਫੀ ਲੰਬੇ ਸਮੇਂ ਤੋਂ ਚੱਲੀ ਆ ਰਹੀ ਹੈ। ਘਰ ਵਿੱਚ ਜਦੋਂ ਬਾਪ ਸ਼ਰਾਬ ਪੀਂਦਾ ਹੈ ਜੀ, ਉਹਦਾ ਬੱਚਾ ਜਿਹੜਾ ਹੋਰ ਨਸ਼ਾ ਕਰਦਾ ਹੈ, ਉਹ ਆਪਣੇ ਬੱਚੇ ਨੂੰ ਕਿਵੇਂ ਵਰਜੇਗਾ? ਠੀਕ, ਬਿਲਕੁਲ ਠੀਕ ਹੈ ਨਾ। ਘਰ ਦੇ ਵਿੱਚ ਹੁਣ ਜਿਹਨੇ ਸ਼ਰਾਬ ਪੀਤੀ ਹੁੰਦੀ, ਬਾਕੀ ਪਰਿਵਾਰ ਦੇ ਜੀ ਡਰਦੇ ਰਹਿੰਦੇ ਨੇ, ਉਹ ਬੱਚੇ ਦੇ ਅੰਦਰ ਇੱਕ ਜਿਹਨ 'ਚ ਗੱਲ ਬੈਠੇ ਵੀ ਜਿਹੜਾ ਬੰਦਾ ਇਹ ਨਸ਼ਾ ਕਰਦਾ ਨਾ ਉਹ ਰਾਜ ਕਰਦਾ ਦੂਜਿਆਂ 'ਤੇ, ਬਿਲਕੁਲ ਠੀਕ ਹੈ। ਦੂਸਰੀ ਚੀਜ਼ ਹੈ ਵੀ ਸਮਾਜ ਦੇ ਵਿੱਚ ਵੀ ਜਿਹੜਾ ਬੰਦਾ ਨਸ਼ਾ ਕਰਦਾ ਨਾ ਉਹਨੂੰ ਇਸ ਤਰੀਕੇ ਨਾਲ ਸਾਹਮਣੇ ਉਹਦੀ ਛਵੀ ਬਣਾ ਦਿੱਤੀ ਗਈ ਹੈ ਕਿ ਉਹ ਬੰਦਾ ਜਿਹੜਾ ਨਾ ਉਹ ਸਟਰੋਂਗ ਪਰਸਨੈਲਿਟੀ ਬਣੇ, ਹਾਂਜੀ ਹਾਂਜੀ, ਸਾਰੇ ਸਮਝਦੇ ਨੇ ਵੀ ਇਹ ਬਹੁਤ ਚੰਗਾ ਜੀ ਹੈ ਨਾ, ਅਤੇ ਇਸ ਕਰਕੇ ਉਹ ਬੱਚੇ ਦੇ ਜਿਹਨ ਵਿੱਚ ਗੱਲ ਬੈਠ ਰਹੀ ਹੈ। ਦੂਸਰੀ ਚੀਜ਼ ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ, ਮੈਂ ਕਹਿਣ ਤੋਂ ਗਰੇਜ ਨਹੀਂ ਕਰਾਂਗਾ, ਖਾਸ ਕਰਕੇ ਸਿੱਖ ਸਮਾਜ ਜਿਹੜੀ ਹੈ ਇਹਨੂੰ ਟਾਰਗੇਟ ਕੀਤਾ ਜਾ ਰਿਹਾ ਨਸ਼ਿਆਂ ਦੇ ਰੂਪ ਵਿੱਚ, ਕਿਸੇ ਤਰੀਕੇ ਨਾਲ ਇਹਨਾਂ ਦੇ ਨਸ਼ਿਆਂ ਦੇ ਵਿੱਚ ਇਹਨਾਂ ਨੂੰ ਪਾ ਕੇ ਅਤੇ ਇਹਨਾਂ ਦੀ ਨਸਲ ਕੁਸ਼ੀ ਕਰਨੀ ਹੈ। ਨਸਲ ਕੁਸ਼ੀ ਦਾ ਮਤਲਬ ਕੀ ਹੁੰਦੀ ਵੀ ਇਹਨਾਂ ਦੀ ਨਸਲ ਨੂੰ ਖਤਮ ਕਰਨਾ ਹੈ। ਦੇਖੋ ਇਤਿਹਾਸ ਦੇ ਪੰਨੇ ਪੜ੍ਹ ਕੇ ਵੇਖ ਲਈਏ, ਸਿੱਖ ਗੁਰਦੁਆਰੇ ਸਾਹਿਬ ਢਾਏ ਗਏ, ਸਿੱਖ ਖਤਮ ਨਹੀਂ ਹੋਏ ਜੀ। ਸਿੱਖਾਂ ਦੇ ਪਰਿਵਾਰਾਂ ਦੇ ਪਰਿਵਾਰ ਖਤਮ ਕਰ ਦਿੱਤੇ ਗਏ, ਸਿੱਖ ਨੂੰ ਜਨਮ ਦੇਣ ਵਾਲੀ ਮਾਂ ਦੇ ਉੱਤੇ ਜ਼ੁਲਮ ਕੀਤੇ ਗਏ, ਸਿੱਖ ਖਤਮ ਨਹੀਂ ਹੋਏ। ਸਿੱਖ ਦੇ ਜੀਵਨ ਵਿੱਚੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਸਿੱਖਿਆ ਨੂੰ ਖਤਮ ਕਰ ਦਿੱਤਾ ਤਾਂ ਸਿੱਖ ਖਤਮ ਹੈ, ਅਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਸਿੱਖਿਆ ਜਿਹੜੀ ਉਹ ਨਸ਼ਿਆਂ ਦੇ ਬਾਰੇ ਕਹਿ ਰਹੀ ਹੈ, ਜਿੱਤ ਪੀਤੇ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੇ, ਖਸਮੋ ਧੱਕੇ ਖਾਏ, ਅਤੇ ਗੁਰੂ ਸਾਹਿਬ ਜੀ ਨਾਲੇ ਵੀ ਕਹਿ ਰਹੇ ਨੇ ਐਸਾ ਮਦ ਮੂਲ ਨਾ ਪੀਚੇ,
ਵੀ ਇਹੋ ਜਿਹਾ ਨਸ਼ਾ ਜਿਹੜਾ ਨਾ ਭੁੱਲ ਕੇ ਨਹੀਂ ਤੂੰ ਸੇਵਨ ਕਰਨਾ ਜੀ। ਐਸਾ ਮਦ ਮੂਲ ਨਾ ਪੀਚੀ ਜੇ ਕਾ ਪਾਰ ਵਸਾਏ, ਜਿੰਨਾ ਤੇਰੇ ਕੋਲ ਹੋ ਸਕਦਾ ਨਾ ਉਹਨਾਂ ਇਹਦੇ ਤੋਂ ਪਰੇ ਹੋ, ਜਿੰਨਾ ਤੇਰਾ ਵਸ ਚੱਲਦਾ ਦੂਰ ਰਹਿਣਾ ਨਸ਼ੇ ਤੋਂ ਜੀ। ਹੁਣ ਇਹ ਗੁਰੂ ਸਾਹਿਬ ਦੀ ਇੱਕ ਬੜੀ ਸੋਹਣੀ ਸਿੱਖਿਆ ਸਾਨੂੰ, ਇਹ ਸਿੱਖਿਆ ਜਦੋਂ ਸਾਡੇ ਜੀਵਨ 'ਚੋਂ ਖਤਮ ਹੋ ਗਈ ਸੁਭਾਵਕ ਹੈ ਸਿੱਖ ਖਤਮ ਹੋ ਗਿਆ ਜੀ। ਦੂਜੀ ਚੀਜ਼ ਹੈ ਕਿ ਨਸ਼ਾ ਕੁਝ ਸਮੇਂ ਦਾ ਨਾ ਮਨੁੱਖ ਨੂੰ ਸਰੂਰ ਜਾਂ ਮਸਤੀ ਉਹ ਸਮਝਦਾ, ਉਸ ਤੋਂ ਬਾਅਦ ਜੋ ਉਹਦੇ ਜਿਹੜੀ ਫਿਜ਼ੀਕਲ ਠੀਕ ਹੈ ਉਹਦੀ ਹੈ, ਉਹਦੀ ਡੈਮੇਜ ਕਰਦਾ ਨਾ ਇਸ ਚੀਜ਼ ਨੂੰ ਠੀਕ ਹੈ, ਕਿ ਹਕੀਕਤ ਦੇ ਵਿੱਚ ਜਿਹੜੀ ਹੈ ਨਾ ਨਸਲ ਖੁਸ਼ੀ ਵਾਲੇ ਪਾਸੇ ਚਲੇ ਜਾਂਦਾ ਜਿਹੜਾ ਬੱਚਾ ਹੋਵੇਗਾ ਜੀ। ਇਹ ਪ੍ਰੀ ਪਲੈਨ ਗੇਮ ਚੱਲ ਰਹੀ ਹੈ। ਹੁਣ ਇਹਨੂੰ ਵਰਜਣਾ ਸੀ ਮਾਤਾ ਪਿਤਾ ਨੇ, ਮਾਹੌਲ ਕ੍ਰੀਏਟ ਕਰਨਾ ਸੀ ਮਾਤਾ ਪਿਤਾ ਨੇ। ਬਿਲਕੁਲ, ਮਾਤਾ ਪਿਤਾ ਜਿਹੜਾ ਜਦੋਂ ਪਿਤਾ ਆਪ ਰਾਤ ਨੂੰ ਸ਼ਰਾਬ ਪੀ ਕੇ ਰੱਜ ਕੇ ਸੌਂਦਾ ਤੇ ਉਹ ਬੱਚੇ ਨੂੰ ਕਿਸ ਬੱਚੇ ਨੂੰ ਕਿਸ ਤਰ੍ਹਾਂ ਸਮਝਾਵੇਗਾ ਜੀ। ਹੁਣ ਬੱਚੇ ਦੇ ਅੰਦਰ ਇਹ ਸਿੱਖਿਆ ਪਾਉਣ ਵਾਸਤੇ ਕਿ ਇਹ ਨਸ਼ਾ ਮਾੜਾ ਹੈ ਸਾਡੇ ਵਾਸਤੇ ਵੀ ਠੀਕ ਨਹੀਂ, ਗੁਰੂ ਸਾਹਿਬ ਨੇ ਵਰਜਿਆ ਹੈ, ਇਹਦੇ ਲਈ ਜ਼ਰੂਰੀ ਸੀ ਗੁਰਬਾਣੀ ਦੀ ਵਿਚਾਰ ਹੁੰਦੀ ਘਰ ਵਿੱਚ, ਸਮਝਾਇਆ ਜਾਂਦਾ ਬੇਟਾ ਗੁਰੂ ਸਾਹਿਬ ਬਾਣੀ ਵਿੱਚ ਆਹ ਗੱਲ ਕਹਿ ਰਹੇ ਅਤੇ ਗੁਰਬਾਣੀ ਸਾਡੇ ਲਈ ਕਿੰਨਾ ਅਹਿਮ ਹੈ। ਪਰ ਉਹਦੇ ਵਾਸਤੇ ਜਿਹੜੇ ਪੇਰੈਂਟਸ ਨੇ ਉਹਨਾਂ ਨੂੰ ਆਪ ਸਮਝ, ਉਹਨਾਂ ਨੂੰ ਆਪ ਨਹੀਂ ਗਾ ਪਤਾ ਗੁਰਬਾਣੀ ਕੀ, ਉਹ ਖੁਦ ਹੀ ਨਹੀਂ ਗੁਰਬਾਣੀ ਵਾਲੇ ਪਾਸੇ ਗਏ ਜੀ। ਤੀਸਰੀ ਗੱਲ ਆ ਗਈ ਕਿ ਜਿਹੜੇ ਸਕੂਲ ਨੇ, ਕਾਲਜ ਨੇ, ਯੂਨੀਵਰਸਿਟੀਆਂ ਨੇ ਜੀ, ਇਹ 'ਚ ਵੀ ਕੋਈ ਸ਼ੱਕ ਨਹੀਂ, ਬਹੁਤ ਸਾਰੇ ਟੀਚਰ, ਖਾਸ ਕਰਕੇ ਮੈਂ ਪੰਜਾਬ ਦੀ ਗੱਲ ਪਹਿਲਾਂ ਕਰਾਂਗਾ ਕਿਉਂਕਿ ਆਪਾਂ ਸਾਰੇ ਉੱਥੋਂ ਹੀ ਆਏ ਹਾਂ ਜੀ, ਉਹਨਾਂ ਦੇ ਵਿੱਚ ਜਿੰਨੇ ਪੜ੍ਹਾਉਣ ਵਾਲੇ ਟੀਚਰ ਹੁੰਦੇ ਸੀ ਨਾ ਉਹ ਸਾਰੇ ਹੀ ਸ਼ਰਾਬੀ ਹੁੰਦੇ ਸਨ, ਬਹੁਤ ਘੱਟ ਹੁੰਦੇ ਸੀ ਜਿਹੜੇ ਚੰਗੇ ਸਨ। ਨਹੀਂ ਤਾਂ ਬਹੁਤਾਤ ਕੀ ਹੁੰਦਾ ਸੀ, ਜੇ ਕੋਈ ਬੱਚਾ ਨਲਾਇਕ ਹੁੰਦਾ ਸੀ ਨਾ ਉਹਨੇ ਕਹਿਣਾ ਮੈਂ ਪਾਸ ਕਰ ਦਿਆਂਗਾ ਜਾਂ ਸ਼ਰਾਬ ਦੀ ਬੋਤਲ ਲਾਇਆ। ਹੁਣ ਜਿਹੜਾ ਪੜ੍ਹਾਉਣ ਵਾਲਾ ਖੁਦ ਇਹ ਚੀਜ਼ ਸੇਵਨ ਕਰ ਰਿਹਾ ਉਹ ਦੂਜੇ ਨੂੰ ਕਿਸ ਤਰੀਕੇ ਨਾਲ ਇਸ ਤੋਂ ਵਰਜੇਗਾ। ਇੱਕ ਨਾ ਉਹ ਬੜੀ ਸੋਹਣੇ ਇੱਕ ਲਤੀਫਾ ਸੁਣਾਉਂਦੇ ਨੇ, ਕਹਿੰਦੇ ਕਿਸੇ ਮਹਾਤਮਾ ਦੇ ਕੋਲ ਕੋਈ ਮਾਤਾ ਜੀ ਚਲੇ ਗਏ ਆਪਣੇ ਬੱਚਿਆਂ ਨੂੰ ਲੈ ਕੇ, ਮੇਰਾ ਬੱਚਾ ਗੁੜ ਬਹੁਤ ਖਾਂਦਾ, ਅੱਛਾ ਇਹਨੂੰ ਕਹੋ ਵੀ ਗੁੜ ਨਾ ਖਾਇਆ ਕਰੇ। ਉਹ ਕਹਿੰਦੇ ਚਲੋ ਤੁਸੀਂ ਮਾਤਾ ਜੀ ਇਸ ਤਰ੍ਹਾਂ ਕਰੋ ਵੀ ਅਗਲੇ ਵੀਕ ਲੈ ਕੇ ਆਇਓ। ਅੱਛਾ ਅਗਲੇ ਵੀਕ ਲੈ ਕੇ ਗਏ ਤਾਂ ਕਹਿੰਦੇ ਕਾਕਾ ਤੂੰ ਗੁੜ ਨਹੀਂ ਖਾਣਾ, ਤਾਂ ਮਾਤਾ ਜੀ ਕਹਿਣ ਲੱਗੇ ਵੀ ਤੁਸੀਂ ਪਿਛਲੀ ਵੀਕ ਕਿਉਂ ਨਾ ਇਹ ਗੱਲ ਕਹੀ, ਕਹਿਣ ਲੱਗੇ ਉਦੋਂ ਤਾਂ ਮੈਂ ਵੀ ਖਾਂਦਾ ਸੀ, ਮੈਂ ਕਿਵੇਂ ਇਹਨਾਂ ਨੂੰ ਕਹਿੰਦਾ। ਠੀਕ ਹੈ, ਹੁਣ ਜਿਹੜੇ ਟੀਚਰ ਨੇ ਸਮਾਜ ਦੀ ਜਿਹੜੀ ਸਿਰਜਣਾ ਕਰਨੀ ਬੱਚੇ ਦੇ ਜੀਵਨ ਵਿੱਚ, ਉਹ ਖੁਦ ਹੀ ਨਸ਼ਿਆਂ ਦੇ ਵਿੱਚ ਡੁੱਬਿਆ ਹੋਇਆ, ਆਪ ਖੁਦ ਨਸ਼ੇ ਕਰ ਰਿਹਾ, ਉਹ ਬੱਚਿਆਂ ਨੂੰ ਕਿਸ ਤਰੀਕੇ ਨਾਲ ਨਸ਼ਿਆਂ ਤੋਂ ਵਰਜੇਗਾ। ਬਿਲਕੁਲ, ਇਹ ਚੀਜ਼ਾਂ ਜਿਹੜੀਆਂ ਨਾ ਕਾਫ਼ੀ ਇਸ ਚੀਜ਼ ਦੇ ਵਿੱਚ ਆ ਗਈਆਂ ਨੇ, ਇਹਨਾਂ ਨੇ ਬੱਚੇ ਦੇ ਜੀਵਨ ਨੂੰ ਨਾ ਨਸ਼ਿਆਂ ਦੀ ਘੁੰਮਣ ਘੇਰੀ ਵਿੱਚ ਫਸਾ ਦਿੱਤਾ। ਇੱਕ ਚੀਜ਼ ਹੋਰ ਹੈ, ਇਹ ਨਸ਼ੇ ਵਿੱਚ ਜਿਹੜਾ ਇੱਕ ਵਾਰੀ ਪੈਰ ਜਿਹਦਾ ਫਿਸਲ ਜਾਂਦਾ ਹੈ ਨਾ, ਠੀਕ ਹੈ, ਉਹਦੇ ਲਈ ਨਿਕਲਣਾ ਔਖਾ ਹੋ ਜਾਂਦਾ ਹੈ, ਉਹ ਫਿਰ ਇਸ ਤਰੀਕੇ ਨਾਲ ਚਫੇਰਿਓਂ ਘਿਰ ਜਾਂਦਾ ਕਿ ਸਵਾਏ ਇਸ ਤੋਂ ਹੋਰ ਕੁਛ ਉਹਨੂੰ ਦਿਖਦਾ ਹੀ ਦਿਖਦਾ ਹੀ ਨਹੀਂ। ਹਾਂਜੀ, ਉਹ ਇਸ ਕਰਕੇ ਇਹਨਾਂ ਵਾਲੇ ਪਾਸੇ ਜਿਹੜਾ ਹੋਰ ਦਲਦਲ ਦੇ ਵਿੱਚ ਡੁੱਬਦਾ ਜਾਂਦਾ। ਸੋ ਜਿਹੜੇ ਪੇਰੈਂਟਸ ਨੇ ਜਾਂ ਜਿਹੜੀ ਇਹਦੀ ਸ਼ੁਰੂਆਤ ਹੈ ਘਰ ਤੋਂ ਹੋਣੀ ਚਾਹੀਦੀ ਹੈ, ਉਹਨਾਂ ਮਾਂ ਬਾਪ ਨੂੰ ਬੱਚਿਆਂ ਨੂੰ ਸਮਝਾਉਣਾ ਚਾਹੀਦਾ ਜਾਂ ਬੱਚਿਆਂ ਨੂੰ ਗੱਲਬਾਤ ਕਰਨੀ ਚਾਹੀਦੀ ਹੈ ਆਪਣੇ ਮਾਂ ਬਾਪ ਦੇ ਨਾਲ ਕਿ ਇਹ ਜਿਹੜੀ ਚੀਜ਼ ਹੈਗੀ ਪ੍ਰਚਲਿਤ ਹੋ ਰਹੀ ਹੈ ਯੂਨੀਵਰਸਿਟੀ ਦੇ ਵਿੱਚ, ਤਾਂ ਕਿ ਜਿਹੜੇ ਮਾਂ ਬਾਪ ਨੇ ਉਹ ਉਹਨਾਂ ਨੂੰ ਅੱਗੇ ਸਮਝਾਉਣ। ਹਾਂ, ਇਹਦੇ ਵਿੱਚ ਇੱਕ ਚੀਜ਼ ਹੋਰ ਐਡ ਕਰਨੀ ਪਵੇਗੀ ਜੀ, ਗੁਰਦੁਆਰਿਆਂ ਦੇ ਵਿੱਚ ਵੀ ਅਸੀਂ ਜ਼ਿਆਦਾ ਜ਼ੋਰ ਕਿਸ ਚੀਜ਼ 'ਤੇ ਦੇ ਰਹੇ, ਤੁਸੀਂ ਆਹ ਪੜ੍ਹੋ, ਇਸ ਤਰੀਕੇ ਨਾਲ ਪੜ੍ਹੋ, ਆਹ ਜੁਗਤੀ ਨਾਲ ਤੁਸੀਂ ਜਿਹੜਾ ਵੀ ਨਾਮ ਜਪੋ ਜਾਂ ਇਸ ਤਰ੍ਹਾਂ ਕਰੋ, ਠੀਕ ਹੈ, ਉੱਥੇ ਸਾਨੂੰ ਆ ਸਮਾਜ ਦੀ ਵੀ ਜੀਵਨ ਸਾਡਾ ਸਮਾਜਿਕ ਕਿਹੋ ਜਿਹਾ ਹੋਣਾ ਚਾਹੀਦਾ, ਸਾਡਾ ਰਹਿਣ ਸਹਿਣ, ਸਾਡਾ ਖਾਣ ਪੀਣ, ਸਾਡਾ ਵਿਚਰਨ ਸਮਾਜ ਦੇ ਵਿੱਚ ਕਿਹੋ ਜਿਹਾ ਹੋਣਾ ਚਾਹੀਦਾ, ਇਹ ਵੀ ਗੁਰਦੁਆਰਿਆਂ ਦੇ ਵਿੱਚ ਗੁਰਬਾਣੀ ਦੇ ਵਿੱਚ ਜੋ ਕੁਛ ਲਿਖਿਆ ਉਹਦੇ ਮੁਤਾਬਕ ਸਾਨੂੰ ਸੁਣਾਉਣਾ ਚਾਹੀਦਾ ਸੰਗਤ ਨੂੰ ਜੀ। ਇਸ ਚੀਜ਼ 'ਤੇ ਗੱਲ ਹੀ ਨਹੀਂ ਕੀਤੀ ਜਾਂਦੀ, ਜੇ ਕਰਦੇ ਵੀ ਆ ਤਾਂ ਕੁਛ ਪ੍ਰਬੰਧਕ ਨਾਰਾਜ਼ ਹੋ ਜਾਂਦੇ ਜੀ, ਇੱਥੇ ਵੇਖੋ ਜੀ ਖਾਣ ਪੀਣ ਵਾਲਾ ਐਵੇਂ ਆਉਣਾ ਹੁੰਦਾ, ਗੁੜ 'ਚ ਘਾਟਾ ਪੈਂਦਾ, ਸੋ ਡਰ ਡਰ ਕੇ ਰਹਿੰਦੇ। ਹਾਂਜੀ ਹਾਂਜੀ, ਬਿਲਕੁਲ, ਇਹ 'ਚ ਕੋਈ ਮੈਂ ਫਿਰ ਬੇਨਤੀ ਕਰਾਂ ਵੀ ਹੈ ਨਹੀਂ ਕੋਈ ਝੂਠ ਵਾਲੀ ਗੱਲ, ਕਿ ਹਕੀਕਤ ਹੈ ਸਾਡੇ ਗੁਰਦੁਆਰਿਆਂ ਵਿੱਚ ਨਸ਼ਿਆਂ ਦੇ ਬਾਰੇ ਗੁਰਬਾਣੀ ਦਾ ਸੱਚ ਜਿਹੜਾ ਨਹੀਂ ਬੋਲਣ ਦਿੱਤਾ ਜਾਂਦਾ ਜਾਂ ਨਹੀਂ ਬੋਲਿਆ ਜਾਂਦਾ। ਇਹ ਵੀ ਇੱਕ ਬਹੁਤ ਵੱਡਾ ਕਾਰਨ ਹੈ ਕਿ ਇਹ ਜਿਹੜਾ ਮੈਸੇਜ ਗੁਰਬਾਣੀ ਦਾ ਵਾ ਇਹ ਸਾਡੀ ਜਨਰੇਸ਼ਨ ਤੱਕ ਨਹੀਂ ਪਹੁੰਚ ਪਾ ਰਿਹਾ ਅਤੇ ਉਹ ਨਸ਼ਿਆਂ ਨੂੰ ਹੀ ਆਪਣਾ ਜੀਵਨ ਦਾ ਹਿੱਸਾ ਸਮਝ ਬੈਠੇ। ਹੁਣ ਤੁਸੀਂ ਗੱਲਬਾਤ ਕੀਤੀ ਇਤਿਹਾਸਿਕ ਜਿਹੜੇ ਸਥਾਨ ਨੇ, ਹੁਣ ਕਈ ਅਸੀਂ ਦੇਖੇ ਨੇ ਇਤਿਹਾਸਿਕ ਸਥਾਨਾਂ ਦੇ ਉੱਪਰ ਭੰਗ ਦਾ ਜਾਂ ਇਸ ਤਰ੍ਹਾਂ ਦੇ ਜਿਹੜੇ ਨਸ਼ੇ ਦਾ ਸੇਵਨ ਜਿਹੜਾ ਹੈ, ਉੱਥੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਉਹਨਾਂ ਦਾ ਜਿਹੜਾ ਭੋਗ ਲਗਵਾਇਆ ਜਾਂਦਾ। ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਉਹਨਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ, ਸਾਨੂੰ ਚੰਗੀ ਮੱਤ ਦੇਣੀ ਚਾਹੀਦੀ ਹੈ, ਅਤੇ ਦੂਜੇ ਪਾਸੇ ਉਹੀ ਇਤਿਹਾਸਿਕ ਸਥਾਨਾਂ ਦੇ ਉੱਪਰ ਉਹਨਾਂ ਦਾ ਹੀ ਭੋਗ ਲੱਗ ਰਿਹਾ। ਇੱਥੇ ਤੁਹਾਡੇ ਕੀ ਵਿਚਾਰ? ਅਸਲ ਵਿੱਚ ਨਾ ਮੈਂ ਤੱਤ ਕੱਢਿਆ, ਜਿਵੇਂ ਭਾਈ ਗੁਰਦਾਸ ਜੀ ਕਹਿੰਦੇ ਵੀ ਜੇ ਮਾਂ ਹੀ ਬੱਚੇ ਨੂੰ ਜ਼ਹਿਰ ਦੇਵੇ ਅਤੇ ਉਸ ਬੱਚੇ ਦਾ ਰਖਵਾਲਾ ਕੌਣ ਹੈ, ਜੇ ਪਹਿਰੇਦਾਰ ਹੀ ਜਿਹੜਾ ਵੀ ਉਹ ਲੁੱਟ ਲਵੇ ਖਜ਼ਾਨਾ ਅਤੇ ਫਿਰ ਉਸ ਖਜ਼ਾਨੇ ਦਾ ਰਖਵਾਲਾ ਕੌਣ ਹੈ। ਇਸੇ ਤਰੀਕੇ ਨਾਲ ਇਹ ਸਿਧਾਂਤ ਇਹ ਜਿਹੜਾ ਨਾ ਸਿਸਟਮ ਬਣ ਗਿਆ ਸਾਡੇ ਸਮਾਜ ਵਿੱਚ, ਇਹ 'ਚ ਕੋਈ ਸ਼ੱਕ ਨਹੀਂ ਹੈ ਕਿ ਦੱਖਣ ਦੇ ਵਿੱਚ ਬਹੁਤ ਸਾਰੇ ਗੁਰਦੁਆਰੇ ਸਾਹਿਬ, ਇਤਿਹਾਸਿਕ ਗੁਰਦੁਆਰਾ ਸਾਹਿਬ ਤੁਸੀਂ ਜ਼ਿਕਰ ਕੀਤਾ, ਹਜੂਰ ਸਾਹਿਬ ਲਾ ਲਓ ਤੁਸੀਂ, ਉੱਥੇ ਸਵੇਰੇ ਸਭ ਤੋਂ ਪਹਿਲਾਂ ਭੰਗ ਦਾ ਭੋਗ ਲਵਾਇਆ ਜਾਂਦਾ ਹੈ, 3 ਵਾਰ ਦਿਨ ਦੇ ਵਿੱਚ ਉੱਥੇ ਲਵਾਇਆ ਜਾਂਦਾ ਹੈ ਜੀ। ਹੁਣ ਜਦੋਂ ਕੋਈ ਗੱਲ ਕਰਦੇ ਭੰਗ ਦੀ, ਤਾਂ ਸਾਡੇ ਇੱਥੇ ਬੱਚੇ ਮੈਂ ਕਈ ਵੇਖੇ ਨੇ ਕੈਨੇਡਾ ਦੇ ਵਿੱਚ,
ਗਲਤ ਹੈ ਉਹ ਕਹਿੰਦੇ ਭਾਈ ਸਾਹਿਬ ਤੁਸੀਂ ਅੱਜ ਗਲਤ ਕਹਿ ਰਹੇ ਇੰਨੇ ਸਦੀਆਂ ਤੋਂ ਪਰੰਪਰਾ ਚੱਲੀ ਆ ਰਹੀ ਹੈ ਸਾਡੇ ਧਾਰਮਿਕ ਸਥਾਨਾਂ 'ਤੇ ਵੀ ਪ੍ਰੀ ਪ੍ਰਹਿਣਗੇ ਇਸੇ ਤਰੀਕੇ ਨਾਲ ਇਹਨਾਂ ਚੀਜ਼ਾਂ ਨੂੰ ਪਾਇਆ ਗਿਆ ਕਿ ਸਮਾਜ ਦਾ ਹਿੱਸਾ ਬਣ ਜਾਣ ਸਿੱਖ ਸਮਾਜ ਦਾ ਸਭ ਤੋਂ ਜੇ ਜੁਝਾਰੂ ਸਭ ਤੋਂ ਅਕਲਮੰਦ ਸਮਾਜ ਸੀ ਨਾ ਉਹ ਸਿੱਖ ਸਮਾਜ ਮੰਨਿਆ ਜਾਂਦਾ ਸੀ ਭਾਈ ਗੁਰਦਾਸ ਜੀ ਲਿਖਦੇ ਕਹਿੰਦੇ ਗੁਰਮੁਖ ਪੰਡਿਤ ਹੋਏ ਪੰਡਿਤ ਦਰਸ਼ਨ ਦਾ ਵਿਦਵਾਨ ਜਗ ਪ੍ਰਬੋਧੀਏ ਵੀ ਗੁਰਮੁਖ ਇੰਨਾ ਵਿਦਵਾਨ ਇੰਨਾ ਸਮਝਦਾਰ ਕਿ ਪੂਰੀ ਦੁਨੀਆਂ ਨੂੰ ਸਮਝਾਉਣ ਦੀ ਸਮਰੱਥਾ ਰੱਖਦਾ ਸੀ ਕਿੰਨਾ ਸਿਆਣਾ ਸੀ ਸਿੱਖ ਉਸ ਸਿੱਖ ਦੀ ਸਿਆਣਪ ਨੂੰ ਖਤਮ ਕਰਨ ਵਾਸਤੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਨਾ ਇਹ ਫਿਰ ਸਮਾਜ ਦਾ ਹਿੱਸਾ ਬਣਾ ਦਿੱਤੀਆਂ ਜਾਂਦੀਆਂ ਕੁਛ ਜਿਹੜੇ ਡੇਰਾਵਾਦ ਵੀ ਨੇ ਇਹਨਾਂ ਨੇ ਵੀ ਇਸ ਚੀਜ਼ ਨੂੰ ਬੜਾ ਪ੍ਰਮੋਟ ਕੀਤਾ ਲੋਕਾਂ ਨੂੰ ਯੂਜ਼ ਕਰ ਲਈ ਮੈਂ ਇੱਕ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਦਾ ਭਾਈ ਸਾਹਿਬ ਜੀ ਜਿਹੜੇ ਆਪਾਂ ਇਹਦੇ ਬਾਰੇ ਹੋਰ ਗੱਲਬਾਤ ਕਰਾਂਗੇ ਜਿਹੜੇ ਸਾਡੇ ਸੇਵਨ ਹੋ ਰਹੇ ਨੇ ਨਸ਼ਿਆਂ ਦੇ ਇਤਿਹਾਸਿਕ ਸਥਾਨਾਂ ਦੇ ਇੱਕ ਛੋਟੀ ਜਿਹੀ ਬ੍ਰੇਕ ਦੇ ਬਾਅਦ ਕੀ ਤੁਸੀਂ ਕਰਜ਼ੇ ਦੇ ਬੋਝ ਹੇਠ ਦੱਬੇ ਹੋ ਸਮਝ ਨਹੀਂ ਆਉਂਦਾ ਕੀ ਕਰੋ ਫਾਈਨੈਂਸ਼ੀਅਲ ਪ੍ਰੋਬਲਮਸ ਤੁਹਾਡੀ ਫੈਮਿਲੀ ਲਾਈਫ ਦੇ ਉੱਤੇ ਮਾੜਾ ਅਸਰ ਪਾ ਸਕਦੀਆਂ ਹਨ ਜੇ ਤੁਸੀਂ ਇਸ ਮੁਸ਼ਕਲ 'ਚ ਹੋ ਤਾਂ ਅਸੀਂ ਤੁਹਾਡੀ ਮਦਦ ਕਰ ਸਕਦੇ ਹਾਂ ਅਸੀਂ ਤੁਹਾਡੇ ਕਰਜ਼ੇ ਨੂੰ ਵੱਧ ਤੋਂ ਵੱਧ ਕਢਾ ਕੇ ਰਹਿੰਦੀ ਰਕਮ ਨੂੰ ਇੰਟਰਸਟ ਫ੍ਰੀ ਕਿਸ਼ਤਾਂ 'ਚ ਬਦਲ ਸਕਦੇ ਹਾਂ ਅਸੀਂ ਤੁਹਾਨੂੰ ਕਰਜ਼ੇ ਤੋਂ ਮੁਕਤ ਕਰਾ ਕੇ ਨਵੀਂ ਜ਼ਿੰਦਗੀ ਜੀਣ ਵਿੱਚ ਤੁਹਾਡੀ ਮਦਦ ਕਰ ਸਕਦੇ ਹਾਂ 1-866-790-8984 ਬਿਜ਼ਨਸ ਸੋਲੂਸ਼ਨਸ ਤੁਹਾਡੀ ਪਰੇਸ਼ਾਨੀ ਵਿੱਚ ਤੁਹਾਡਾ ਸਾਥੀ ਬ੍ਰੇਕ 'ਤੇ ਜਾਣ ਤੋਂ ਪਹਿਲਾਂ ਅਸੀਂ ਗੱਲਬਾਤ ਕਰ ਰਹੇ ਸੀ ਨਸ਼ਿਆਂ ਦੇ ਉੱਪਰ ਕਿ ਕਿਸ ਤਰ੍ਹਾਂ ਇਹਨਾਂ ਦਾ ਇਫੈਕਟ ਸਾਡੀ ਲਾਈਫ ਦੇ ਉੱਪਰ ਅਤੇ ਸਾਡੀ ਜਿਹੜੀ ਯੰਗ ਜਨਰੇਸ਼ਨ ਹੈ ਇਹਨਾਂ ਦੇ ਉੱਪਰ ਪੈ ਰਿਹਾ ਆਓ ਇਸੀ ਟੋਪਿਕ ਦੇ ਉੱਪਰ ਗੱਲਬਾਤ ਜਾਰੀ ਰੱਖੀਏ ਭਾਈ ਸਾਹਿਬ ਜੀ ਬ੍ਰੇਕ 'ਤੇ ਜਾਣ ਤੋਂ ਪਹਿਲਾਂ ਤੁਸੀਂ ਸਾਡੇ ਨਾਲ ਗੱਲਬਾਤ ਸਾਂਝੀ ਕਰ ਰਹੇ ਸੀ ਕਿ ਕਿਸ ਤਰ੍ਹਾਂ ਇਤਿਹਾਸਿਕ ਸਥਾਨਾਂ ਦੇ ਉੱਪਰ ਇਹਨਾਂ ਦਾ ਇਫੈਕਟ ਦੇਖਣ ਨੂੰ ਮਿਲ ਰਿਹਾ ਇਹਦੇ ਉੱਪਰ ਤੁਸੀਂ ਇੱਕ ਜਿਹੜੀ ਇਗਜ਼ਾਮਪਲ ਹੈ ਉਹ ਦੇਣ ਲੱਗੇ ਸੀ ਉਹਦੇ ਬਾਰੇ ਦੱਸੋ ਸਾਨੂੰ ਹਾਂਜੀ ਹਾਂਜੀ ਮੈਂ ਦਮਦਮਾ ਸਾਹਿਬ ਜਦੋਂ ਇਹ ਗੁਰਮਤਿ ਦੀ ਵਿੱਦਿਆ ਸਿੱਖਦਾ ਸੀ ਨਾ ਜੀ ਮੇਰੇ ਸਾਹਮਣੇ ਇੱਕ ਘਟਨਾ ਮੈਂ ਮਹਿਸੂਸ ਕੀਤੀ ਉੱਥੇ ਇੱਕ ਬਹੁਤ ਵੱਡਾ ਛੱਪੜ ਸੀ ਗੁਰਦੁਆਰਾ ਸਾਹਿਬ ਦੇ ਨਾਲ ਤੋ ਛੱਪੜ ਦੀ ਕਾਰ ਸੇਵਾ ਚੱਲ ਰਹੀ ਸੀ ਅਤੇ ਜਿਸ ਤਰ੍ਹਾਂ ਪਿੰਡਾਂ ਦੇ ਵਿੱਚੋਂ ਨਾ ਟਰੈਕਟਰ ਟਰਾਲੀਆਂ ਲੈ ਕੇ ਸੰਗਤ ਸੇਵਾ ਕਰਨ ਵਾਸਤੇ ਆਉਂਦੀ ਹੈ ਅਤੇ ਉਹ ਸਵੇਰ ਤੋਂ ਦੁਪਹਿਰਾਂ ਦਾ ਵਕਤ ਹੋ ਗਿਆ ਅਤੇ ਉਹ ਸਾਰੇ ਉਹਦੇ ਭਰਤੀ ਪਾ ਰਹੇ ਸੀ ਮਿੱਟੀ ਪਾ ਰਹੇ ਸੀ ਪੂਰ ਰਹੇ ਸੀ ਛੱਪੜ ਨੂੰ ਉਹ ਜਗ੍ਹਾ ਜਿਹੜੀ ਸੀ ਗੁਰਦੁਆਰਾ ਸਾਹਿਬ ਦੇ ਨਾਲ ਪੱਧਰੀ ਕਰਕੇ ਮਿਲਾਉਣੀ ਸੀ ਦੁਪਹਿਰੋਂ ਬਾਅਦ ਜਦੋਂ ਦੁਪਹਿਰੋਂ ਬਾਅਦ ਦਾ ਵਕਤ ਹੋਇਆ ਨਾ ਅਤੇ ਜਿਹੜੇ ਉਹ ਕਰਵਾ ਰਹੇ ਸਨ ਸੇਵਾ ਮੁਖੀ ਸਨ ਉਸ ਡੇਰੇ ਦੇ ਜੀ ਉਹ ਪਲੰਘੇ ਦੇ ਉੱਤੇ ਬੈਠੇ ਹੋਏ ਨੇ ਅਤੇ ਉਹਨਾਂ ਦੇ ਨਾ ਥੱਲੇ ਪਲੰਘੇ ਦੇ ਇੱਕ ਪੀਪਾ ਹੈ ਅਤੇ ਪੀਪੇ ਦੇ ਉੱਪਰ ਇੱਕ ਰੁਮਾਲਾ ਪਾਇਆ ਹੋਇਆ ਜਿਹੜਾ ਆਉਂਦਾ ਨਾ ਉਹ ਕਹਿੰਦਾ ਬਾਬਾ ਜੀ ਚਾਹ ਪੀਣੀ ਪ੍ਰਸ਼ਾਦ ਦੇ ਦਿਓ ਅੱਛਾ ਉਹਦੇ 'ਚ ਇੱਕ ਪੁੜੀ ਫੜਦੇ ਨੇ ਅਤੇ ਉਹਦੇ ਹੱਥੇ ਧਰ ਦਿੰਦੇ ਨੇ ਠੀਕ ਹੈ ਅਤੇ ਮੈਂ ਕੋਸ਼ਿਸ਼ ਕੀਤੀ ਦੇਖਾਂ ਭਲਾ ਪੁੜੀ 'ਚ ਹੈ ਕੀ ਕਿਹੜਾ ਪ੍ਰਸ਼ਾਦ ਲੈਂਦੇ ਨੇ ਜੀ ਜਦੋਂ ਮੈਂ ਗੌਰ ਨਾਲ ਵੇਖਿਆ ਤਾਂ ਉਹ ਕੀ ਵੇਖਿਆ ਕਿ ਉਹ ਪੋਸਤ ਦਾ ਚੂਰਾ ਹੈ ਹੁਣ ਜਿਨ੍ਹਾਂ ਨੇ ਤੇ ਇਸ ਨਸ਼ਿਆਂ ਦੇ ਖਿਲਾਫ ਬੋਲਣਾ ਸੀ ਜਾਂ ਇਹਨਾਂ ਨਸ਼ਿਆਂ ਦੇ ਉੱਤੋਂ ਵਰਜਣਾ ਸੀ ਸਾਨੂੰ ਉਹ ਖੁਦ ਹੀ ਲੋਕੀ ਵੀ ਨਸ਼ਾ ਕਰਨਗੇ ਤੇ ਜ਼ਿਆਦਾ ਕੰਮ ਕਰਨਗੇ ਸਾਡਾ ਜ਼ਿਆਦਾ ਕੰਮ ਹੋ ਜਾਏਗਾ ਇਹਨੇ ਨਾਲ ਉਹਨਾਂ ਨੂੰ ਨਸ਼ਾ ਦੇ ਰਹੇ ਨੇ ਇੱਥੋਂ ਹੀ ਆਪਾਂ ਸਮਝ ਲਈਏ ਕਿ ਫਿਰ ਇਹ ਨਸ਼ੇ ਜਿਹੜੇ ਧਾਰਮਿਕ ਸਥਾਨਾਂ ਦੇ ਉੱਪਰ ਵੀ ਕਿਸ ਤਰੀਕੇ ਨਾਲ ਘੁਸਪੈਠ ਕਰ ਚੁੱਕੇ ਨੇ ਤੇ ਹਾਵੀ ਹੋ ਚੁੱਕੇ ਕਿੰਨੇ ਹਾਵੀ ਹੋ ਗਏ ਨੇ ਕਿੰਨੇ ਹਾਵੀ ਆਪਣਾ ਇੱਕ ਉੱਲੂ ਸਿੱਧਾ ਕਰ ਲਈ ਜਾਂ ਆਪਣਾ ਇੱਕ ਮਕਸਦ ਹਾਸਲ ਕਰਨ ਵਾਸਤੇ ਦੂਸਰੇ ਦੀ ਲਾਈਫ ਜਿਹੜੀ ਹੈ ਉਹਨੂੰ ਬਰਬਾਦ ਖਤਰੇ 'ਚ ਪਾ ਰਹੇ ਬਰਬਾਦ ਕਰ ਰਹੇ ਇੱਕ ਹਿਸਾਬ ਦੇ ਨਾਲ ਅਸੀਂ ਇਸ ਕਰਕੇ ਇਹ ਜਿਹੜੀ ਚੀਜ਼ ਹੈ ਇਹਨੂੰ ਧਾਰਮਿਕ ਸਥਾਨਾਂ ਦੇ ਉੱਤੇ ਫਿਰ ਕੁਝ ਐਸੀਆਂ ਥਾਵਾਂ ਜਿਨ੍ਹਾਂ ਦਾ ਸਾਡੇ ਧਰਮ ਨਾਲ ਸੰਬੰਧ ਨਹੀਂ ਸੀ ਜਾਣ ਬੁੱਝ ਕੇ ਉਹਨਾਂ ਨੂੰ ਧਾਰਮਿਕ ਸਥਾਨਾਂ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਜਿਨ੍ਹਾਂ ਥਾਵਾਂ 'ਤੇ ਸ਼ਰਾਬਾਂ ਚੜ੍ਹਦੀਆਂ ਨੇ ਪੰਜਾਬ 'ਚ ਬੜਾ ਪ੍ਰਸਿੱਧ ਹੈ ਰੋਡੇ ਸ਼ਾਹ ਉਹ ਇਹ ਤਾਂ ਪਿੱਛੇ ਜੇ ਸਾਡੇ ਸੂਝਵਾਨ ਸਿੱਖ ਸਨ ਉਹਨਾਂ ਨੇ ਥੋੜ੍ਹਾ ਜਿਹਾ ਉੱਦਮ ਕੀਤਾ ਉੱਥੋਂ ਨਿਸ਼ਾਨ ਸਾਹਿਬ ਜਿਹੜਾ ਸੀ ਉਹ ਕੱਟ ਲਿਆ ਵੀ ਇਹੋ ਜਿੱਥੇ ਸ਼ਰਾਬ ਚੜ੍ਹਦੀ ਉੱਥੇ ਨਿਸ਼ਾਨ ਸਾਹਿਬ ਦਾ ਕੀ ਮਤਲਬ ਹੋਇਆ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਿਵੇਂ ਹੋ ਸਕਦਾ ਬਿਲਕੁਲ ਉਹ ਜਾਣੀ ਕਿ ਉਹਨਾਂ ਨੇ ਸੇਫ ਜਿਹੜਾ ਸੀ ਉਹਨੂੰ ਫਿਰ ਲੈ ਆਉਂਦਾ ਦੂਸਰੇ ਗੁਰਦੁਆਰਾ ਸਾਹਿਬ ਵਿਖੇ ਇਹਦਾ ਮਤਲਬ ਹੈ ਵੀ ਪ੍ਰੀ ਪਲੈਨਿੰਗ ਜਿਨ੍ਹਾਂ ਥਾਵਾਂ 'ਤੇ ਸ਼ਰਾਬਾਂ ਚੜ੍ਹਦੀਆਂ ਸ਼ਰਾਬਾਂ ਦੇ ਪ੍ਰਸ਼ਾਦ ਵੰਡੇ ਜਾਂਦੇ ਨੇ ਪ੍ਰਸ਼ਾਦ ਸ਼ਬਦ ਵਰਤਣਾ ਪਵੇਗਾ ਸਾਨੂੰ ਕਿਉਂਕਿ ਉਹ ਇਹੀ ਇਸੇ ਤਰ੍ਹਾਂ ਉਹਨੂੰ ਪ੍ਰਮੋਟ ਕਰ ਰਹੇ ਨੇ ਉਹ ਥਾਵਾਂ ਵੀ ਕਿਸੇ ਤਰੀਕੇ ਨਾਲ ਸਾਡੇ ਧਰਮ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੁਣ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਗੁਰੂ ਗ੍ਰੰਥ ਸਾਹਿਬ ਖੁਦ ਕਹਿ ਰਹੇ ਨੇ ਵੀ ਐਸਾ ਮਦ ਮੂਲ ਨਾ ਪੀ ਚਈ ਜੇ ਕਾ ਪਾਰ ਵਸਾਏ ਉੱਥੇ ਉਸੇ ਚੀਜ਼ ਦਾ ਜਿਹੜਾ ਉਹ ਵੰਡੀ ਜਾ ਰਹੀ ਹੈ ਗੁਰੂ ਸਾਹਿਬ ਵਰਜ ਰਹੇ ਨੇ ਅਤੇ ਉਹਦੇ ਸਾਹਮਣੇ ਵੰਡਿਆ ਜਾ ਰਿਹਾ ਬਿਲਕੁਲ ਬਿਲਕੁਲ ਜਿਹੜੇ ਇਹੋ ਜਿਹੇ ਇਹ ਬਣਾਏ ਗਏ ਨੇ ਨਾ ਸਾਰੇ ਇਹ ਨਸ਼ਿਆਂ ਦੀ ਭਰਮਾਰ ਜਿਹੜੀ ਸਾਡੇ ਸਮਾਜ ਵਿੱਚ ਆ ਗਈ ਹੈ ਇਹ ਹੈ ਧਰਮ ਨੂੰ ਗੰਧਲਾ ਕਰਨ ਵਾਸਤੇ ਅੱਛਾ ਇਹ ਜਾਣੀ ਕਿ ਹੁਣ ਪਤਾ ਇਸ ਸਮੇਂ ਕੀ ਅਖਾਣ ਚੱਲ ਰਿਹਾ ਹੈ ਵੈਸੇ ਮੈਨੂੰ ਕਹਿਣਾ ਨਹੀਂ ਚਾਹੀਦਾ ਪਰ ਕਿਉਂਕਿ ਸਮਾਜ ਵਿੱਚ ਚੱਲ ਰਿਹਾ ਬਿਲਕੁਲ ਜੇ ਕੋਈ ਕਹਿੰਦਾ ਨਾ ਵੀ ਸਰਦਾਰ ਹੈ ਅਤੇ ਸਰਦਾਰ ਜੀ ਆ ਲਓ ਪੈਗ ਲਾ ਲਓ ਉਹ ਕਹਿੰਦਾ ਜੀ ਨਹੀਂ ਮੈਂ ਵੀ ਨਹੀਂ ਪੀਂਦਾ ਅਰੇ ਆਪ ਸਰਦਾਰ ਹੋ ਕਰ ਨਹੀਂ ਪੀਤੇ ਬਹੁਤ ਵਾਰ ਸੁਣਨ ਨੂੰ ਮਿਲਿਆ ਇਹ ਚੀਜ਼ ਇਹਦਾ ਮਤਲਬ ਸਾਡੀ ਛਵੀ ਕਿੱਥੇ ਚਲੇਗੀ ਬਿਲਕੁਲ
ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਤੇ ਜਿਹੜੀ ਇਹ ਕੌਮ ਹੈ ਨਾ ਨਸ਼ੇੜੀਆਂ ਦੀ ਕੌਮ ਨਸ਼ੇ ਵੱਲ ਜਾ ਰਹੀ ਹੈ ਜ਼ਿਆਦਾ ਤੇ ਉਹ ਹਮੇਸ਼ਾ ਕਹਿਣਗੇ ਕਿ ਜਿਹੜਾ ਸਿੱਖ ਧਰਮ ਹੈ ਉਹੀ ਜ਼ਿਆਦਾ ਨਸ਼ੇ ਕਰਦਾ ਬਿਲਕੁਲ ਵੇਖੋ ਬੜਾ ਸੋਹਣਾ ਇਤਿਹਾਸ ਜੋ ਸਾਨੂੰ ਸਿਧਾਂਤ ਮਿਲਦਾ ਵਾ ਏਮਨਾਬਾਦ ਬਾਬਰ ਨੇ ਹਮਲਾ ਬੋਲਿਆ ਉੱਥੇ ਕਤਲੇਆਮ ਹੋਈ ਇੱਥੋਂ ਤੱਕ ਜਿਹੜੀਆਂ ਉਹਨਾਂ ਉੱਥੋਂ ਦੇ ਰਹਿਣ ਵਾਲਿਆਂ ਦੀਆਂ ਔਰਤਾਂ ਸਨ ਉਹਨਾਂ ਦੇ ਸਿਰਾਂ ਦੇ ਵਾਲ ਕੱਟ ਦਿੱਤੇ ਗਏ ਬੜੀ ਦੁਰਦਸ਼ਾ ਕੀਤੀ ਬੇਪੱਤੀ ਕੀਤੀ ਗਈ ਕਾਰਨ ਕੀ ਕਿ ਜਿਹੜੇ ਉੱਥੋਂ ਦੇ ਲੋਕ ਸੀ ਇਹਨਾਂ ਨਸ਼ਿਆਂ 'ਚ ਇੰਨੇ ਗਰਕ ਹੋ ਗਏ ਸਨ ਕਿ ਉਹਨਾਂ ਦੇ ਵਿੱਚ ਹਿੰਮਤ ਨਹੀਂ ਸੀ ਰਹੀ ਕਿ ਅਸੀਂ ਜ਼ੁਲਮ ਦੇ ਨਾਲ ਟੱਕਰ ਲੈ ਲਈਏ ਸਿੱਖ ਪੰਥ ਸਿੱਖ ਸਮਾਜ ਇੱਕ ਐਸਾ ਸਮਾਜ ਜਿਹਨੇ ਹਮੇਸ਼ਾ ਜ਼ੁਲਮ ਦੇ ਖਿਲਾਫ਼ ਟੱਕਰ ਲੜੀ ਹੈ ਜੀ ਅਤੇ ਜ਼ੁਲਮ ਦੀਆਂ ਜੜ੍ਹਾਂ ਪੁੱਟੀਆਂ ਨੇ ਇਹਨਾਂ ਨੂੰ ਇੰਨਾ ਪ੍ਰੀ ਪਲੈਨਿੰਗ ਨਸ਼ੇੜੀ ਬਣਾਇਆ ਜਾ ਰਿਹਾ ਵਾ ਇੰਨਾ ਪ੍ਰੀ ਪਲੈਨਿੰਗ ਨਸ਼ੇੜੀ ਬਣਾਇਆ ਜਾ ਰਿਹਾ ਕਿ ਜ਼ੁਲਮ ਨਾਲ ਟੱਕਰ ਲੈਣ ਦੀ ਇਹਨਾਂ ਵਿੱਚ ਹਿੰਮਤ ਹੀ ਨਾ ਰਵੇ ਬਿਲਕੁਲ ਅੰਦਰੋਂ ਖੋਖਲਾ ਕਰ ਦਿੱਤਾ ਜਾਵੇ ਪਹਿਲੇ ਸਮਿਆਂ 'ਚ 18-18 ਘੰਟੇ ਘੋੜਿਆਂ 'ਤੇ ਸਿੱਖ ਰਹਿੰਦੇ ਨੇ ਕਿੰਨੇ ਕਿੰਨੇ ਘੰਟੇ ਜੰਗ ਲੜਨੀ ਪੈਂਦੀ ਤਲਵਾਰ ਵਾਹੁੰਦੇ ਨੇ ਅੱਜ ਕਿਸੇ ਪੰਜਾਬ ਦੇ ਨੌਜਵਾਨ ਬੱਚੇ ਨੂੰ ਇੱਥੋਂ ਦੇ ਕਿਸੇ ਨੌਜਵਾਨ ਬੱਚੇ ਨੂੰ ਤਲਵਾਰ ਦੇ ਕੇ 2.5 ਫੁੱਟ ਲੰਬੀ ਕਹਿਣਾ ਹਵਾ ਦੇ ਵਿੱਚ ਹੀ ਅੱਧਾ ਘੰਟਾ ਘੁਮਾ ਦਿਓ ਲੜਨਾ ਨਹੀਂ ਹੈ ਵੈਸੇ ਹਵਾ 'ਚ ਘੁਮਾ ਦਿਓ 5 ਮਿੰਟਾਂ ਵਿੱਚ ਸਾਹ ਫੁੱਲ ਜਾਏਗਾ ਅਤੇ ਧਰਤੀ 'ਤੇ ਡਿੱਗ ਜਾਏਗਾ ਕਿਉਂ ਕਿਉਂਕਿ ਨਸ਼ਿਆਂ ਨੇ ਅੰਦਰੋਂ ਖੋਖਲਾ ਕਰਕੇ ਰੱਖ ਦਿੱਤਾ ਹੈ ਜਿਹੜਾ 5 ਮਿੰਟ ਤੱਕ ਹਵਾ ਵਿੱਚ ਨਹੀਂ ਹਥਿਆਰ ਨੂੰ ਤਲਵਾਰ ਨੂੰ ਲਹਿਰਾ ਸਕਿਆ ਜੇ ਮੰਨ ਲਓ ਕਿਤੇ ਕਿਸੇ ਮਜ਼ਲੂਮ ਦੀ ਰੱਖਿਆ ਕਰਨ ਵਾਸਤੇ ਕਿਸੇ ਅਬਲਾ ਦੀ ਇੱਜ਼ਤ ਦੀ ਰੱਖਿਆ ਕਰਨ ਵਾਸਤੇ ਉਹਨੂੰ ਮੈਦਾਨ 'ਚ ਜੂਝਣਾ ਪਵੇ ਉਹ ਕੀ ਕਰੇਗਾ ਉਹ ਕੁਛ ਨਹੀਂ ਕਰ ਸਕਦਾ ਇਹ ਹੀਣਤਾ ਇਹ ਅੰਦਰੋਂ ਖੋਖਲਾਪਣ ਪ੍ਰੀ ਪਲੈਨਿੰਗ ਸਿੱਖ ਸਮਾਜ ਦੇ ਵਿੱਚ ਜਿਹੜਾ ਵਾ ਜ਼ਿਆਦਾਤਰ ਵੈਸੇ ਤਾਂ ਨਸ਼ਾ ਸਾਰਿਆਂ ਵਾਸਤੇ ਹਾਂਜੀ ਮੈਂ ਪਰ ਸਿੱਖ ਸਮਾਜ ਇੱਕ ਟਾਰਗੇਟ ਕਿਉਂਕਿ ਜਿੱਥੇ ਜਿੱਥੇ ਵੀ ਪੰਜਾਬੀ ਸਿੱਖ ਰਹਿੰਦੇ ਨਾ ਉਹਨਾਂ ਥਾਵਾਂ 'ਤੇ ਸਭ ਤੋਂ ਜ਼ਿਆਦਾ ਨਸ਼ੇ ਦੀ ਭਰਮਾਰ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ ਇਹ ਪ੍ਰੀ ਪਲੈਨਿੰਗ ਘੁਸਪੈਠ ਕੀਤੀ ਜਾ ਰਹੀ ਹੈ ਇੱਕ ਚੀਜ਼ ਮੈਂ ਤੁਹਾਨੂੰ ਪੁੱਛਣਾ ਚਾਹਾਂਗੀ ਜਿਹੜੀ ਆਪਾਂ ਗੱਲ ਕੀਤੀ ਨਸ਼ਿਆਂ ਦੀ ਅੱਜ ਦੇ ਟਾਈਮ 'ਤੇ ਜਿੰਨਾ ਜ਼ਿਆਦਾ ਇਹਦਾ ਅਸਰ ਹੋ ਰਿਹਾ ਕਿ ਪੁਰਾਣੇ ਟਾਈਮ 'ਤੇ ਜਾਂ ਪੁਰਾਣੇ ਜ਼ਮਾਨੇ ਦੇ ਵਿੱਚ ਇੰਨਾ ਹੀ ਅਸਰ ਸੀ ਇਹਨਾਂ ਨਸ਼ਿਆਂ ਦਾ ਪੁਰਾਣੇ ਸਮੇਂ ਵਿੱਚ ਸਿੱਖ ਸਮਾਜ ਦਾ ਹਿੱਸਾ ਨਹੀਂ ਸੀ ਇਹ ਅੱਛਾ ਕੁਛ ਸਾਨੂੰ ਪ੍ਰਮਾਣ ਮਿਲਦੇ ਨੇ ਗੁਰੂ ਸਾਹਿਬਾਂ ਦੀ ਬਾਣੀ ਵਿੱਚੋਂ ਵੀ ਉਸ ਟਾਈਮ ਦੇ ਜਿਹੜੇ ਯੋਗੀ ਲੋਕ ਜਾਂ ਹੋਰ ਸਨ ਉਹ ਇਸ ਚੀਜ਼ ਦਾ ਸੇਵਨ ਕਰਦੇ ਸੀ ਅਤੇ ਗੁਰੂ ਸਾਹਿਬ ਜੀ ਨੇ ਵੀ ਉਹਨਾਂ ਨੂੰ ਸਮਝਾਇਆ ਵੀ ਤੁਸੀਂ ਆ ਗੁੜ ਪਾ ਕੇ ਸੱਕ ਪਾ ਕੇ ਅਤੇ ਜਾਂ ਹੋਰ ਚੀਜ਼ਾਂ ਵਰਤ ਕੇ ਅਤੇ ਇਹ ਸ਼ਰਾਬ ਤਿਆਰ ਕਰਦੇ ਹੋ ਨਹੀਂ ਅਸੀਂ ਇਹ ਨਸ਼ਾ ਨਹੀਂ ਵਰਤਦੇ ਅਸੀਂ ਤਾਂ ਪਰਮਾਤਮਾ ਦੇ ਰੱਬੀ ਗੁਣਾਂ ਦਾ ਜਿਹੜਾ ਸਰੂਰ ਹੈ ਨਾ ਸਾਡੇ ਜੀਵਨ ਵਿੱਚ ਉਹ ਆ ਉਹ ਕਿਹੜੇ ਨੇ ਗੁੜ ਕਰ ਗਿਆਨ ਧਿਆਨ ਕਰ ਧਾਵੇ ਕਸ ਕਰਨੀ ਕਰ ਪਾਈਏ ਗੁਰੂ ਨਾਨਕ ਸਾਹਿਬ ਦਾ ਪੂਰਾ ਸ਼ਬਦ ਹੈ ਇਹਦਾ ਮਤਲਬ ਇਹ ਸਿੱਖ ਸਮਾਜ ਦਾ ਹਿੱਸਾ ਨਹੀਂ ਸੀ ਅੱਛਾ ਇਹ ਸਿੱਖ ਸਮਾਜ ਤੋਂ ਜਿਹੜੇ ਦੂਜੇ ਲੋਕ ਸਨ ਨਾ ਉਹਨਾਂ ਦਾ ਸੀ ਪਰ ਉਹ ਵੀ ਇਸ ਨੂੰ ਵਰਤਦੇ ਸਨ ਇੱਕ ਸਾਧਨ ਦੇ ਰੂਪ ਦੇ ਵਿੱਚ ਕਿ ਅਸੀਂ ਬਾਕੀ ਸਾਰਾ ਕੁਛ ਭੁੱਲ ਕੇ ਰੱਬ ਦੀ ਵੱਲ ਸੁਰਤ ਜੋੜਨੀ ਹੈ ਇਹ ਸਿੱਖ ਪੁਰਾਣੇ ਸਮੇਂ ਦੇ ਕੋਈ ਗੁਰਸਿੱਖ ਵੀ ਜਿਹੜਾ ਵਾ ਉਹ ਕਿਸੇ ਨਸ਼ੇ ਦੇ ਨੇੜੇ ਨਹੀਂ ਸੀ ਜਾਂਦਾ ਅੱਛਾ ਹਾਂ ਦੂਰ ਵੀ ਨਾ ਜਾਈਏ ਆਪਾਂ ਕੁਝ ਸਮਾਂ ਪਹਿਲਾਂ ਚੱਲ ਜਾਈਏ ਸਾਡੇ ਸਿੱਖਾਂ ਵਿੱਚ ਇੰਨਾ ਹੁੰਦਾ ਸੀ ਕਿ ਜੇ ਕਿਤੇ ਕਿਸੇ ਨੇ ਕੋਈ ਥੋੜ੍ਹਾ ਬਹੁਤਾ ਪੀਤੇ ਵੀ ਹੁੰਦੇ ਹਨ ਨਸ਼ਾ ਕਿਰਾਤ ਵੀ ਕੀਤਾ ਹੁੰਦਾ ਸੀ ਉਹ ਡਰਦਾ ਸੀ ਵੀ ਨਹੀਂ ਮੈਂ ਰਾਤੀ ਨਸ਼ਾ ਕਰ ਬੈਠਾ ਵਾਂ ਮੈਂ ਗੁਰਦੁਆਰਾ ਸਾਹਿਬ ਜੇ ਜਾਵਾਂਗਾ ਤਾਂ ਮੈਂ ਕਿਤੇ ਗੁਨਾਹਗਾਰ ਨਾ ਹੋ ਜਾ ਹਾਂ ਇੱਕ ਡਰ ਸੀ ਉਹਨਾਂ ਦੇ ਅੰਦਰ ਕਿਉਂਕਿ ਉਹਨਾਂ ਨੂੰ ਪਤਾ ਸੀ ਸਾਡਾ ਹਿੱਸਾ ਨਹੀਂ ਸਮਾਜ ਦਾ ਜੀ ਇਸ ਕਰਕੇ ਹੁਣ ਅੱਜ ਦੀ ਖੇਡ ਕੀ ਬਣ ਗਈ ਹੈ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਰੱਖਣਾ ਸਹਿਜ ਪਾਠ ਰੱਖਣਾ ਕੋਈ ਪ੍ਰੋਗਰਾਮ ਹੈ ਕਹਿਣਗੇ ਵੀ ਇਹ ਗੁਰਦੁਆਰਾ ਸਾਹਿਬ ਕਰਾ ਦਿਓ ਪੁੱਛੀ ਦਾ ਕਿਉਂ ਉਹ ਭਾਈ ਸਾਹਿਬ ਘਰ ਵਿੱਚ ਫਿਰ ਜਿਹੜੇ ਆਉਂਦੇ ਸ਼ਰਾਬ ਪੀਣੀ ਹੁੰਦੀ ਉਹਨਾਂ ਨੇ ਹੁਣ ਘਰੋਂ ਕਿਹਨੂੰ ਬਾਹਰ ਕੱਢਿਆ ਕੱਢਣਾ ਤਾਂ ਸ਼ਰਾਬ ਨੂੰ ਅਤੇ ਸ਼ਰਾਬੀਆਂ ਨੂੰ ਸੀ ਅਸੀਂ ਗੁਰੂ ਨੂੰ ਘਰੋਂ ਬਾਹਰ ਕੱਢ ਦਿੱਤਾ ਵੇਖੋ ਸਮਾਜ ਕਿਹੜੇ ਪਾਸੇ ਚਲੇ ਗਿਆ ਗੁਰੂ ਨੂੰ ਘਰੋਂ ਬਾਹਰ ਕੱਢ ਦਿੱਤਾ ਅਤੇ ਸ਼ਰਾਬੀ ਘਰ ਜਿਹੜੇ ਘਰ ਵਿੱਚ ਲੈ ਆਉਂਦੀ ਹੁਣ ਹਰ ਘਰ ਵਿੱਚ ਬਾਰ ਬਣੀ ਹੋਈ ਹੈ ਕਿਸੇ ਘਰ ਵਿੱਚ ਤੁਹਾਨੂੰ ਕੋਈ ਐਸਾ ਰੂਮ ਨਹੀਂ ਮਿਲੇਗਾ ਜਿੱਥੇ ਬੈਠ ਕੇ ਕਿਤੇ ਉਹ ਕੋਈ ਬਾਣੀ ਪੜ੍ਹਦੇ ਹੋਣ ਵਿਚਾਰ ਕਰਦੇ ਹੋਣ ਗੁਰਬਾਣੀ ਦੀ ਗੁਰੂ ਘਰ ਦਾ ਅਲੱਗ ਤੋਂ ਇੱਕ ਸਥਾਨ ਨਹੀਂ ਮਿਲੇਗਾ ਪਰ ਇੱਕ ਬਾਰ ਜ਼ਰੂਰ ਮਿਲ ਜਾਏਗੀ ਇੱਕ ਹਿੱਸਾ ਬਣ ਚੁੱਕੀ ਸਾਡੇ ਸਮਾਜ ਦੇ ਵਿੱਚ ਇਹ ਵੀ ਇੱਕ ਚੀਜ਼ ਇਹ ਵੀ ਇੱਕ ਬਹੁਤ ਵੱਡੀ ਸਾਡੇ ਵਿੱਚ ਜਿਹੜੀ ਹੈ ਨਾ ਮੈਂ ਤਾਂ ਸਮਝਦਾ ਕਿ ਲਾਹਣਤ ਹੈ ਜਿਹੜੀ ਸਾਡੇ ਸਮਾਜ ਦੇ ਵਿੱਚ ਚੰਬੜ ਚੁੱਕੀ ਹੈ ਅਤੇ ਗੁਰਬਾਣੀ ਤੋਂ ਸਾਨੂੰ ਦੂਰ ਲੈ ਕੇ ਜਾ ਰਹੀ ਹੈ ਇੱਕ ਭਾਈ ਸਾਹਿਬ ਤੁਸੀਂ ਗੱਲ ਕੀਤੀ ਸੀ ਪਹਿਲਾਂ ਕਿ ਸਿੱਖੀ ਜਿੱਥੇ ਸਿੱਖ ਜ਼ਿਆਦਾ ਵਸਦੇ ਨੇ ਜਾਂ ਜਿੱਥੇ ਸਿੱਖ ਦੇਖਣ ਨੂੰ ਮਿਲਣਗੇ ਨਸ਼ੇ ਜ਼ਿਆਦਾਤਰ ਉੱਥੇ ਹੀ ਮਿਲਦੇ ਨੇ ਇਹਦਾ ਕਿਉਂ ਇਹਦਾ ਮੁੱਖ ਕਾਰਨ ਹੈ ਵੀ ਸਿੱਖ ਜਿਹੜਾ ਸਮਾਜ ਹੈ ਇਹਦੀ ਨਸਲਕੁਸ਼ੀ ਕਰਨੀ ਹੈ ਸਿੱਖ ਟਾਰਗੇਟ ਹੈ ਨਿਸ਼ਾਨਾ ਹੈ ਇਹਨਾਂ ਨੂੰ ਖੋਖਲਾ ਕਰਨਾ ਖਤਮ ਕਰਨਾ ਹੈ ਇਹਨਾਂ ਨੂੰ ਖਤਮ ਕਿਸ ਤਰ੍ਹਾਂ ਕਰਨਾ ਕਿ ਇਹਨਾਂ ਨੂੰ ਆਪਣੇ ਅੰਦਰ ਜਜ਼ਬ ਕਰਨਾ ਹੈ ਠੀਕ ਹੈ ਜਦ ਤੱਕ ਇਹਨਾਂ ਨੂੰ ਹੋਸ਼ ਰਹੇਗੀ ਇਹ ਆਪਣੇ ਗੁਰੂ ਦੀਆਂ ਸਿੱਖਿਆਵਾਂ ਦਾ ਪਾਲਣ ਕਰਨਗੇ ਗੁਰੂ ਦੀਆਂ ਸਿੱਖਿਆਵਾਂ ਦੇ ਮੁਤਾਬਕ ਚੱਲਣਗੇ ਜਦੋਂ ਇਹਨਾਂ ਦੀ ਹੋਸ਼ ਹੀ ਖਤਮ ਕਰ ਦਿਆਂਗੇ ਅਸੀਂ ਕਿਉਂਕਿ ਨਸ਼ੇ ਨੇ ਕੀ ਕਰਨਾ ਹੈ ਮਤ ਦੂਰ ਹੋਏ ਸਾਡੀ ਹੋਸ਼ ਸਾਡੀ ਅਕਲ ਨੂੰ ਖਤਮ ਕਰਨਾ ਹੈ ਜਦੋਂ ਇਹਨਾਂ ਦਾ ਦਿਮਾਗ ਹੀ ਖਤਮ ਕਰ ਦਿਆਂਗੇ ਅਸੀਂ ਇਹ ਆਪਣੇ ਗੁਰੂ ਦੀਆਂ ਸਿੱਖਿਆਵਾਂ ਨੂੰ ਨਾ ਸਮਝ ਸਕਦੇ ਨੇ ਫਿਰ ਅਤੇ ਨਾ ਇਹ ਗੁਰੂ ਦੀਆਂ ਸਿੱਖਿਆਵਾਂ ਨੂੰ ਫੋਲੋ ਕਰ ਸਕਣਗੇ ਅਤੇ ਇਹਨਾਂ ਨੂੰ ਅਸੀਂ ਆਪਣੇ ਜਾਲ ਦੇ ਵਿੱਚ ਫਸਾਉਣਾ ਜਿਹੜਾ ਸੌਖਾ ਸਾਡੇ ਦੂਸਰਾ ਚੀਜ਼ ਜਿਹੜਾ ਜਦੋਂ ਨਸ਼ਾ ਨਸ਼ੇੜੀ ਹੋ ਜਾਂਦਾ ਨਾ ਮਨੁੱਖ ਉਹ ਕੌਣ ਮੇਰਾ ਆਪਣਾ ਅਤੇ ਕੌਣ ਬੇਗਾਨਾ ਹੈ ਉਹ ਚੀਜ਼ ਖਤਮ ਹੋ ਜਾਂਦੀ ਉਹਨਾਂ ਅੰਦਰੋਂ ਭਾਈਚਾਰਕ ਸਾਂਝ ਟੁੱਟ ਜਾਂਦੀ ਹੈ ਠੀਕ ਹੈ
ਨਸ਼ੇੜੀ ਲੋਕ ਇੱਕ ਦੂਜੇ ਦਾ ਕਤਲ ਤਾਂ ਕਰ ਦਿੰਦੇ ਨੇ, ਇਹ ਵੀ ਨਹੀਂ ਵੇਂਦੇ ਵੀ ਸਾਡੇ ਰਿਸ਼ਤੇਦਾਰ ਹੈ ਜਾਂ ਕੌਣ ਹੈ, ਕਿਉਂਕਿ ਉਹਨਾਂ ਦੀ ਜਿਹੜੀ ਦਿਮਾਗ ਦੀ ਸੁਧ ਖਤਮ ਹੋਈ ਹੁੰਦੀ ਹੈ। ਭਾਈਚਾਰਕ ਸਾਂਝ ਜਿਹੜੀ ਸੀ ਨਾ, ਦੁੱਖ ਸੁੱਖ ਵਿੱਚ ਇੱਕ ਦੂਜੇ ਦੇ ਨਾਲ ਖੜਨਾ, ਉਹ ਚੀਜ਼ਾਂ ਵੀ ਖਤਮ ਹੋ ਜਾਂਦੀਆਂ ਨੇ। ਇਹ ਪ੍ਰੀ ਪਲੈਨਿਕ ਸਿੱਖ ਸਮਾਜ ਵਿੱਚ ਇਹਨਾਂ ਨੂੰ ਤੋੜਨ ਵਾਸਤੇ, ਇਹਨਾਂ ਨੂੰ ਫੁੱਟ ਪਾਉਣ ਵਾਸਤੇ ਅਤੇ ਇਹਨਾਂ ਨੂੰ ਫਿਜ਼ੀਕਲ ਅਤੇ ਬੌਧਿਕ ਤੌਰ ਤੋਂ ਨੀਚੇ ਕਰਨ ਵਾਸਤੇ, ਹਾਂ ਇਹਨਾਂ ਡੈਮੇਜ ਕਰਨ ਵਾਸਤੇ ਇਹ ਜਿਹੜਾ ਨਸ਼ਾ ਹੈ ਨਾ ਇਹ ਸਿੱਖ ਸਮਾਜ ਦੇ ਵਿੱਚ। ਸੋ ਇੱਕ ਸੋਚੀ ਸਮਝੀ ਜਿਹੜੀ ਸਾਜਿਸ਼ ਆਪਾਂ ਕਹਿ ਸਕਦੇ ਹਾਂ ਇਸਨੂੰ, ਤਾਂ ਕਰਕੇ ਇਸਨੂੰ ਸਿੱਖ ਧਰਮ ਦੇ ਵਿੱਚ ਲਿਆਂਦਿਆ ਗਿਆ ਤਾਂ ਕਿ ਇਹਨਾਂ ਦੀ ਜਿਹੜੀ ਕੌਮ ਹੈ ਉਹ ਨੀਚੇ ਆ ਜਾਵੇ। ਹਾਂ, ਜਿੰਨੀ ਇਸ ਚੀਜ਼ ਤੋਂ ਦੂਰ ਸੀ ਉਨਾ ਹੀ ਇਹਨੂੰ ਇਹਦੇ ਵਿੱਚ ਸੁੱਟ ਦਿੱਤਾ ਗਿਆ। ਹਾਂਜੀ। ਸੋ ਐਂਡ ਦੇ ਵਿੱਚ ਭਾਈ ਸਾਹਿਬ ਜੀ, ਤੁਸੀਂ ਸਾਡੀ ਜਿਹੜੀ ਯੰਗ ਜਨਰੇਸ਼ਨ ਆਈ ਹੈ, ਜਿਹੜੀ ਅੱਜ ਦੀ ਵੀ ਜਿਹੜੀ ਜਨਰੇਸ਼ਨ ਹੈ ਹੁੰਦੀ ਜਿਹੜੀ ਨਸ਼ੇ 'ਚ ਪੈ ਚੁੱਕੀ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਅਤੇ ਅਗਲੀ ਜਿਹੜੀ ਜਨਰੇਸ਼ਨ ਹੈ ਕਿ ਨਸ਼ਿਆਂ 'ਚ ਨਾ ਜਾਵੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਮੈਂ ਤਾਂ ਸਭ ਤੋਂ ਵੱਡੀ ਗੱਲ ਇਹ ਕਹਿਣੀ ਚਾਹਾਂਗਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸਾਡਾ ਜੀਵਨ ਹੈ। ਗੁਰੂ ਸਾਡਾ, ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰੂ ਸਾਡੀ ਮਾਂ ਵਾ ਅਤੇ ਗੁਰੂ ਸਾਡਾ ਪਿਤਾ ਹੈ, ਜੇ ਅਸੀਂ ਧਰਮ ਦੀ ਗੱਲ ਕਰਦੇ ਹਾਂ ਧਰਮ ਦੇ ਤਲ ਦੇ ਉੱਤੇ। ਅਤੇ ਜਿਹੜਾ ਆਪਣੇ ਮਾਂ ਪਿਓ ਦੀ ਨਹੀਂ ਨਾ ਮੰਨਦਾ ਜਾਂ ਮਾਂ ਪਿਓ ਦੇ ਜਿਹੜਾ ਵੀ ਨਹੀਂ ਆਗਿਆ ਦੇ ਮੁਤਾਬਕ ਚੱਲਦਾ, ਉਹ ਕਦੇ ਵੀ ਸੁਖੀ ਨਹੀਂ ਰਹਿੰਦਾ। ਦੂਸਰੀ ਚੀਜ਼, ਜਿਹਦੇ ਨਾਲ ਨਫ਼ਰਤ ਹੋਵੇ ਨਾ, ਉਹਦੀਆਂ ਦੋ ਚੀਜ਼ਾਂ ਸਾਨੂੰ ਚੰਗੀਆਂ ਨਹੀਂ ਲੱਗਦੀਆਂ। ਇੱਕ ਉਹਦੀ ਸ਼ਕਲ ਚੰਗੀ ਨਹੀਂ ਲੱਗਦੀ, ਇੱਕ ਉਹਦੀ ਅਕਲ ਚੰਗੀ ਨਹੀਂ ਲੱਗਦੀ। ਇਹਦਾ ਮਤਲਬ ਜੇ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਅਕਲ ਜਿਹੜੀ ਉਹਦੇ ਸਾਨੂੰ ਗੁਰੂ ਜੀ ਨੇ ਦਿੱਤੀ ਹੈ, ਗਿਆਨ ਦਿੱਤਾ ਹੈ, ਉਹ ਸਾਨੂੰ ਪਸੰਦ ਨਹੀਂ ਆ ਰਿਹਾ, ਉਹਨੂੰ ਫੋਲੋ ਨਹੀਂ ਕਰ ਰਹੇ, ਅਸੀਂ ਇੱਕ ਹਿਸਾਬ ਨਾਲ ਕਹਿਣਾ ਕਹਿ ਰਹੇ ਹਾਂ, ਮੈਸੇਜ ਦੇ ਰਹੇ ਹਾਂ ਕਿ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਨਾਲ ਇੰਨੀ ਨਫ਼ਰਤ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਅਕਲ ਸਾਨੂੰ ਚੰਗੀ ਨਹੀਂ। ਜਿਹੜਾ ਆਪਣੇ ਗੁਰੂ ਦਾ ਨਹੀਂ ਬਣਿਆ, ਜਿਹੜਾ ਆਪਣੇ ਧਰਮ ਦਾ ਨਹੀਂ ਬਣਿਆ, ਆਪਣੇ ਇਮਾਨ ਦਾ ਨਹੀਂ ਬਣਿਆ, ਮਾਂ ਪਿਓ ਦਾ ਨਹੀਂ ਬਣਿਆ, ਸਮਾਜ ਦਾ ਨਹੀਂ ਬਣਿਆ, ਉਹ ਕਿਸੇ ਦਾ ਵੀ ਨਹੀਂ ਹੈ ਜੀ। ਹਾਂਜੀ। ਇਸ ਕਰਕੇ ਅਤੇ ਦੂਜੀ ਚੀਜ਼, ਜਿਹੜਾ ਗੁਰੂ ਤੋਂ ਟੁੱਟ ਗਿਆ ਨਾ, ਉਹ ਰੁੜ ਜਾਂਦਾ ਹੈ। ਜਿਹੜੀ ਜਿਹੜੀ ਵੀ ਕੌਮ, ਜਿਹੜੇ ਜਿਹੜੇ ਵੀ ਸਮਾਜ ਆਪਣੇ ਧੁਰੇ ਨਾਲ ਟੁੱਟ ਗਿਆ, ਰੁੱਖ ਹੀ ਲਾ ਲਓ, ਤੁਸੀਂ ਪੱਤਾ ਲਾ ਲਓ, ਟਹਿਣੀ ਦੇ ਨਾਲ ਜੁੜਿਆ ਹਰਿਆ ਹੈ, ਲਹਿਰਾਉਂਦਾ ਹੈ, ਉਦੋਂ ਜੋ ਟੁੱਟ ਜਾਂਦਾ ਹੈ ਫਿਰ ਕਿੱਥੇ ਜਾਂਦਾ ਹੈ? ਗੰਦਗੀ ਦੇ ਢੇਰ 'ਤੇ ਜਾ ਕੇ ਡਿੱਗਦਾ ਹੈ, ਪੈਰਾਂ 'ਚ ਰੁੜਦਾ ਹੈ, ਲੋਕ ਇਕੱਠਿਆਂ ਕਰਕੇ ਅੱਗ ਲਾ ਕੇ ਸਾੜ ਕੇ ਸੁਆਹ ਕਰ ਦਿੰਦੇ ਨੇ। ਇਸੇ ਤਰ੍ਹਾਂ ਜਿਹੜਾ ਕੀਮਤੀ ਸਿਧਾਂਤਾਂ ਤੋਂ ਜੀਵਨ ਟੁੱਟ ਜਾਂਦਾ ਹੈ, ਗੁਰਬਾਣੀ ਰੂਪੀ ਰੁੱਖ ਦੇ ਮੁੱਢ ਦੇ ਨਾਲ ਟੁੱਟ ਜਾਂਦਾ ਹੈ, ਉਹ ਜੀਵਨ ਵੀ ਰੁੜ ਜਾਂਦਾ ਹੈ, ਚਾਹੇ ਉਹ ਗਲੀਆਂ ਦੇ ਨਾਲੀਆਂ ਦੇ ਵਿੱਚ ਰੁਲੇ, ਚਾਹੇ ਕਿਸੇ ਥਾਂ 'ਤੇ ਨਸ਼ੇੜੀਆਂ 'ਤੇ, ਤੁਸੀਂ ਹਾਲਤ ਕੋ ਰੁਲਦੇ ਹੀ ਨੇ ਜੀ ਜੀ, ਮੂੰਹ ਦੇ ਵਿੱਚੋਂ ਕਿਸ ਤਰੀਕੇ ਨਾਲ ਪਾਣੀ ਨਿਕਲ ਰਿਹਾ, ਕੀ ਹਾਲਤ ਉਹਨਾਂ ਦੀ ਹਸ਼ਰ ਬਣਿਆ ਹੁੰਦਾ ਹੈ, ਦੇਖਣ ਵਾਲੇ ਨੂੰ ਵੀ ਤਰਸ ਆਉਂਦਾ ਕਿਹੋ ਜਿਹਾ ਜੀਵਨ ਹੈ, ਉਹ ਰੁਲ ਜਾਂਦੇ। ਸੋ ਕਹਿਣ ਦਾ ਭਾਵ ਹੈ ਕਿ ਗੁਰਬਾਣੀ ਨਾਲ ਜੁੜੇ ਰਹਾਂਗੇ ਅਤੇ ਇਹਨਾਂ ਨਸ਼ਿਆਂ ਤੋਂ ਦੂਰ ਰਹਾਂਗੇ ਆਪਾਂ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਆਉਣ ਦਾ ਅਤੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਇਸ ਦੇ ਨਾਲ ਹੀ ਕਰਦੇ ਹਾਂ ਜੀ ਅੱਜ ਦੇ ਇਸ ਪ੍ਰੋਗਰਾਮ ਦੀ ਇੱਥੇ ਹੀ ਸਮਾਪਤੀ। ਫੀਡਬੈਕ ਜ਼ਰੂਰ ਦੇਣਾ 604-603-7755 ਜਾਂ ਫਿਰ ਈਮੇਲ ਰਾਹੀਂ ਵੀ ਸੰਪਰਕ ਕਰ ਸਕਦੇ ਹੋ, ਹਰਪ੍ਰੀਤ ਸਿੰਘ ਸ਼ੋਅ @gmail.com। ਲੈਣਾ ਆ ਗਿਆ, ਫਿਰ ਮੁਲਾਕਾਤ ਕਰਾਂਗੇ, ਤਦ ਤੱਕ ਗੁੱਡ ਬਾਏ।